Marazzo, Luggage Carrier, Dolphin, Lotex। ਇਹ फ्रंट वाली कलम पत्ती इनोवा फ्रंट वाली है। ਰੀਅਰ ਵਿੱਚ XUV 500 ਦੀ ਫਰੰਟ ਵਾਲੀ ਕਲਮ ਪੱਤੀ ਹੈ, ਜਿਸ ਨੂੰ ਹਲਕੀ ਜਿਹੀ ਇੱਥੇ ਦਾਬ ਲਾਈ ਗਈ ਹੈ। ਫਰੰਟ ਵਾਲੀ ਨੂੰ ਵੀ ਇੱਥੋਂ ਹਲਕੀ ਜਿਹੀ ਦਾਬ ਲਾਈ ਗਈ ਹੈ ਤੇ ਪਿੱਛੇ ਵਾਲੀ ਜਿਹੜੀ ਕਲਮ ਪੈਰ ਹਨ ਇਹ ਸਾਡੇ ਇਨੋਵਾ ਕ੍ਰਿਸਟਾ ਵਾਲੇ ਹੀ ਪੈਰ ਹਨ, ਬਾਹਰਲੇ ਪਾਸਿਓਂ ਕੱਸਣੇ ਹਨ। ਇਸੇ ਤਰ੍ਹਾਂ ਇਹ ਲੱਗ ਜਾਂਦੀ ਹੈ ਸੇਮ ਟੂ ਸੇਮ ਚਾਰੋਂ ਤਰਫ।